अस्सलामुअलैकुम नादरीन, मैं सजाद जानी ते तुसी देख रहे की भला सजाद जानी ऑफिशियल नहीं तुसी देख रहे सरदार कमाल ऑफिशियल है ना। देखो जरा थले सरदार कमाल ऑफिशियल लिखे यस नाल बैल भी बड़ी घंटी वो भी दबानी है। मैं आज छापा मारिया जनाब अपने सीनियर अपने फेवरेट जिन्हों मतलब अच्छा मैंने देखो तुसी अल्लाह पाक की करम नवाजी कि जिन्होंने मैं बचपन च वेख वेख के तो गल्लां बातां या सुनना या उन्हें फॉलो करना वो मतलब मैं जब उन्होंने मिलता मेरा प्यार करते हैं तो किड्डी वड्डी तुसी आप सोचो कि हैरानी गल कि फेवरेट बंदा होवे तो वह तुहानू इज्जत करे प्यार करे थापी देवे कि वाह बेटा तो बड़ी वड्डी ये जित हुंदी सब तो वड्डी। तो अज सरदार कमाल साहब जिहड़े है भी मेरे शहर के ने या मैं उन्होंने शहर का वहाँ तो को 3 बजे रात के 3 बजे का टाइम होना यकीन करो तो मेरा दिल च करी जाए यार मैं 2-3 बारी फोन पर मुलाकात हुई तो मैं हर वारी सोचता लाहौर आवा सरदार साहब नूं मिला अज मैं फोन करके तो मैं पहुँच गया तो जनाब सरदार कमाल साहब के कोल सर अस्सलामुअलैकुम। वालेकुम सलाम, बड़ी खुशी जी तुहाडे आण दी। तुसीं छापा नहीं मारिया बल्कि मेरी तुसीं मत मारी है। मेरे रात के 3 बजे चलो मेहमान होंदा 1, 2, 3 तुसीं 7-8 जने रल के आ गए। दस साल तुहाडा 2 बजे ड्रामा खत्म होंदा 1 बजे खत्म होंदा 3 बजे मैं आ गया। नहीं मैं बिस्मिल्ला 3 बजे पैड़ा टाइम किसी वेले भी आ सकता है मेरे कहने मतलब वेलकम तुसीं आए हो कि मैं कहना मेहमान होंगे 1-2 हूँ तुम 8-9 जने आ गए हो इन्ने जने मेहमान नहीं होंगे। अल्लाह की रहमत होंगी है अल्लाह की रहमत होंगी इन्ने इन्ने मेहमान किसी के घर नहीं चाहिए इन्ने जने रल के नहर से चाहिए हदवाणा लैके मैनूं फुरसत फतेह अली खान मिली मैं चलो मिल आने फुरसत मिले कभी बुला लिया लेकिन इस तरह नहीं मैं 3-4 बार फोन से गल की एक बार भी नहीं कहा कि बेटा आई मैं फिर आप ही आ गया। नहीं नहीं तेरा अपना घर है यार लेकिन मतलब इन्ने बजे मैं कहना मतलब कि थोड़े बंदे आई दे ना इन्ने जाने नहीं आई दे होंदा। चलो बहरहाल तुम आए हो तो खाना पीना की है रोटी पानी भुख भाजी बहुत कसम है तौबा हुई पई है लै सुने मैं मुंडे नूं भेजिया हुणे रात दे 3 बजे ने मैंने कहा चला जा कसाई दे घर चला जा ए कसाई दे नाल बल्कि हुणे उह मंडी जाएगा नाल उहदे उत्थों बकरा ज़िबा ताज़ा ज़िबा करा के तो गोश्त आएगा फिर सुणा इत्थे मटर मणना है ते मटर खाण तों बगैर मैं तैनूं जान नहीं देणा मिठे जी पहली बार मेरे घर है मैं तुम मटन तो बगैर मिठाई मटन बगैर नहीं जाना। अच्छा होर सुना के किस तरह फिर सफर ठीक रहा? नहीं वो तो ठीक रहा तो भुख भुख खवाने रोटी मैं भेजता मुंडा गोश्त लैन गोश्त लैन नहीं भेजा तुम मुंडा कसाई वाल खुदा अज दा मुंडा भाजी भाजी तुहाडे घर कल दा परसों दा कोई सालन बचिया पिया कोई 4 दिन पुराना मिठाई लगा सालन होवे लगा लगा तो थोड़ी देर बाद रेड़ियां ते लगणा जो लगणा मेरे को तो कुछ नहीं लगा सालन ते ओ कसाई नालों ते जल्दी आ जाणा रेड़ियां लैणे। नहीं यार नहीं ओ चीजां खाण वालियां कुक ਤੁਹਾਡੇ ਕੋ ਕਿਹੜਾ ਵਾ ਮੁੰਡਾ ਅਬਾਸ ਹੈਗਾ ਆਪਣੇ ਕੋ ਅਬਾਸ ਅਜੀ ਦੀ ਇੱਕ ਬਾਹ ਨਹੀਂ ਸੀ ਉਹਨੇ ਕਿੱਡੀ ਛੇਤੀ ਪਕਾ ਲੈਣਾ ਉਹ ਇੱਕ ਹੱਥ ਨਾਲ ਬੋਟੀਆਂ ਧੋਏਗਾ ਉਹਦੀ ਇੱਕ ਬਾਹ ਨਹੀਂ ਹੈਗੀ ਨਹੀਂ ਅੱਲਾ ਨੇ ਇੱਕ ਬਾਹ ਚ ਉਹਨੂੰ ਤਾਕਤ ਦਿੱਤੀ ਦੂਸਰੀ ਚ ਅਸਾਂ ਹੈ ਨਾ ਕੋਈ ਬਿੱਲੀ ਦਾ ਛੱਡਿਆ ਹੋਇਆ ਪਿਆ ਅੱਲਾ ਬਿੱਲੀ ਕਿਹੜੀ ਮੇਰੀ ਖਾਲਾ ਜੀ ਬਿੱਲੀ ਛੱਡਦੀ ਬਿੱਲੀ ਛੱਡਦੀ ਇੱਥੇ ਬੇਟਾ ਉਹਨਾਂ ਦੇ ਹਾਲਾਤ ਨਹੀਂ ਸੁਣ ਰਿਹਾ ਬਿੱਲੀ ਆਪਣਾ ਆਪਣਾ ਖਾ ਕੇ ਇਹਨਾਂ ਦਾ ਲੈ ਕੇ ਆਉਂਦੀ ਹੋਣੀ ਬਿੱਲੀ ਕਿੱਥੇ ਛੱਡ ਗਈ ਅੱਛਾ ਅੱਛਾ ਜੀ ਫਿਰ ਫਿਰ ਸਭ ਸਹੀ ਰਿਹਾ ਜੀ ਹਾਂਜੀ अच्छा, नहीं लग रहा मैं सरदार साहब
ਨੈਕਸਟ ਜੋ ਤੁਸੀਂ ਮੈਨੂੰ ਲੈ ਕੇ ਆਉਣਾ ਮੈਂ ਦੱਸ ਦੇਣਾ ਕਿਉਂ ਮੈਂ ਆਪਣੀ ਬੰਨ ਕੇ ਲਿਆਉਂਗਾ ਖਾਣਾ ਫੋਨ ਤੇ ਹੋਰ ਸੁਣਾਓ ਸਭ ਖੈਰ ਖਰੀਦ ਹਾਂਜੀ ਅੱਛਾ ਜੀ ਤੇ ਖਾਣਾ ਕੀ ਮੇਰੇ ਭਰਾ ਨੇ ਸਰਦਾਰ ਸਾਹਿਬ ਰੋਟੀ ਦਾ ਚਲੋ ਮਾਲਕ ਦੇਈ ਦੇ ਗੱਲ ਵਾਅਦਾ ਕੀਤਾ ਉਹ ਫਿਰ ਜੇ ਖੀਰੇ ਖੂਰੇ ਪਏ ਹੁੰਦੇ ਉਹ ਤਾਂ ਕੱਟ ਕੇ ਮੰਗਵਾਓ ਫਟਾਫਟ ਯਾਰ ਖੀਰੇ ਇਸ ਵੇਲੇ 3 ਵਜੇ ਖੀਰੇ ਹੋਏ ਤੁਹਾਨੂੰ ਹੈਜ਼ਾ ਹੋ ਜਾਏ ਯਾਨੀ ਕਿ 4-5 ਦਿਨ ਇੱਥੇ ਹੋਰ ਲੰਮੇ ਪੈ ਰਹੇ ਮੇਰੇ ਘਰ ਫਲ ਫੁੱਲ ਕੋ ਫਰਿੱਜ 'ਚ ਫਲ ਪੁੱਤਰ ਬਸ ਕੀਤੀ ਦਾ ਫਲ ਮਿਲਣਾ ਤੁਹਾਨੂੰ ਅੱਜ ਇਨਸ਼ਾਅੱਲਾ ਤੁਹਾਨੂੰ ਖਵਾਉਣ ਭੇਜਾਂਗੇ ਫਲ ਤੁਹਾਨੂੰ ਅੱਛਾ ਜੀ ਗੱਲ ਤਾਂ ਕਰੋ ਤੁਹਾਡੇ ਜੇਬ 'ਚ ਚੂਸਣ ਵਾਲੀ ਮੱਛੀ ਹੈਗੀ ਕੋਈ ਯਾਰ ਉਜ਼ਬਕਿਸਤਾਨ ਸ਼ੁਰੂ ਹੋ ਗਿਆ ਉਜ਼ਬਕਿਸਤਾਨ ਲਾਹੌਰੋਂ ਅਸੀਂ ਤੁਰੇ ਹਾਂ ਇਹਨਾਂ ਦੇ ਘਰ ਲੱਭਣ ਲਈ ਤੇ ਜਦੋਂ ਇਹਨਾਂ ਦੇ ਘਰ ਦੇ ਕੋਲੋਂ ਆ ਕੇ ਅਸੀਂ ਪੁੱਛਿਆ ਨਾ ਕਿ ਜੀ ਆਹ ਮਹੱਲਾ ਕਿੱਥੇ ਉਹਨੇ ਕਿਹਾ ਜੀ ਉਹ ਤਾਂ ਲਾਹੌਰ ਹੈ ਸਰਦਾਰ ਸਾਹਿਬ ਪਹਿਲੀ ਤਾਂ ਗੱਲ ਇਹ ਹੈ ਕਿ ਤੁਹਾਡਾ ਘਰ ਇੱਥੇ ਆਉਂਦਾ ਤੇ ਕੋਈ ਨਹੀਂ ਆਉਣਾ ਤੁਸੀਂ ਆਪ ਨੀ ਕਦੀ ਆਉਂਦੇ ਹੋਣੇ ਦਿਲ ਕਰੇ ਸਰਦਾਰ ਸਾਹਿਬ ਆਪ ਡਰਾਮੇ ਚੋਂ ਨਿਕਲਣ ਤੇ ਕਹਿਣ ਉਹ ਏਡੀ ਦੂਰ ਜਾਣਾ ਯਾਰ ਇੱਥੇ ਕਿਤੇ ਸੌ ਜਾਣਾ ਹਾਲ ਤੇ ਵੇ ਜੀ ਆ ਹੀ ਗਿਆ ਤੇ ਕਰਨ ਕਿਤੇ ਨਹੀਂ ਨਹੀਂ ਬਸ ਆਈ ਦੇ ਮੁੰਡਾ ਥੋੜੀ ਦੇਰ ਪਹੁੰਚ ਜਾਂਦਾ ਖਾਣਾ ਬਣ ਉਹ ਮੁੰਡਾ ਤੇ ਉਹ ਬੈਠਾ ਉਹਨੂੰ ਭੇਜੋ ਤੁਸੀਂ ਨਹੀਂ ਨਹੀਂ ਇਹ ਨਹੀਂ ਉਹ ਦੂਸਰਾ ਗਿਆ ਅੱਛਾ ਦੋ ਨੇ ਦੋ ਮੁੰਡੇ ਨੇ ਆਪਣੇ ਕੋਲ ਇਹਦੀ ਤੇ ਇੱਕ ਬਾਂਹ ਨਹੀਂ ਹੈ ਉਹਦੀ ਇੱਕ ਲੱਤ ਨਹੀਂ ਹੈ ਜਿਹੜਾ ਦੋਨੇ ਕਿਤੋਂ ਪਹੁੰਚਣਾ ਲੈ ਵੀ ਆ ਰਹੇ ਬੜਾ ਸਪੀਡ ਰਹੇਗਾ ਮੁੰਡੇ ਦੋਵੇਂ ਹੀਰੋਸ਼ੀਮਾ ਚੋਂ ਲਾਏ ਆ ਇੱਕ ਲੱਤ ਹੈ ਨਹੀਂ ਇੱਕ ਬਾਂਹ ਹੈ ਇਹ ਹੀਰੋਸ਼ੀਮਾ ਨੇ ਬਸ ਸ਼ੀਮਾ ਦਾ ਮੁੰਡੇ ਨੇ ਸਰਦਾਰ ਸਾਹਿਬ ਇਹ ਦੱਸੋ ਜੀ ਜਨਾਬ ਕਿ ਮੈਂ ਕਿੱਡਾ ਕੁ ਨਾਦਰੀਨ ਹੋਵਾਂਗਾ ਕਿ ਐਵੇਂ 10-11-12 ਸਾਲ ਦਾ ਅਤੇ ਸਰਦਾਰ ਸਾਹਿਬ ਦੇ ਮੈਂ ਡਰਾਮੇ ਵੇਖ ਰਿਹਾ ਸਰਦਾਰ ਸਾਹਿਬ ਸੇਲ ਸਾਹਿਬ ਮਤਲਬ ਸਾਰੇ ਜਿਹੜੇ ਲੈਜੈਂਡ ਬੰਦੇ ਔਰ ਉਹਨਾਂ 'ਚੋਂ ਕਈ ਐਸੇ ਕਿਸਮਤ ਵਾਲੇ ਸੀ ਕਿ ਉਹ ਅੱਲਾ ਨੂੰ ਪਿਆਰੇ ਹੋ ਗਏ ਲੇਕਿਨ ਸਰਦਾਰ ਸਾਹਿਬ ਅੱਜ ਵੀ ਆਏ ਨੇ ਅੱਲਾ ਖੈਰ ਕਰੇ ਮੈਂ ਇਨਸ਼ਾਅੱਲਾ ਹੋਰ ਵੀ ਹੈਗਾ ਇਸ ਤੋਂ ਬਾਅਦ ਵੀ ਹੈਗਾ ਮੈਂ ਜਿਹੜਾ ਬੰਦਾ ਮੇਰੀ ਗੱਡੀ ਲਵਾ ਰਿਹਾ ਨਾ ਬੜੇ ਉਹਨੂੰ ਚਾਹ ਜਿਹਾ ਚੜ੍ਹ ਕੇ ਗੱਡੀ ਲਵਾ ਰਿਹਾ ਚੌਕੀਦਾਰ ਸੀ ਤੇ ਅੱਲਾ ਪਾਕ ਦੀ ਕਿਸਮਤ ਸੱਚੀ ਮੁੱਚੀ ਜਾਨੀ ਮਜ਼ਾਕ ਦੀ ਗੱਲ ਨਹੀਂ ਵੀ ਉਹਦੇ ਮੂੰਹ 'ਚ ਮੇਰੇ ਖਿਆਲ ਟਾਵਾਂ ਟਾਵਾਂ ਦੰਦ ਸੀ ਅਤੇ ਵਾਲ ਵੀ ਉਹਦੇ ਕਿਤੇ ਕਿਤੇ ਸਨ ਜਿਵੇਂ 100 ਕੋ ਤਾਂ ਦੀਵਾ ਨਹੀਂ ਬਲਦਾ ਇੰਝ ਵਾਲ ਸਨ ਅਤੇ ਅਜੀਬ ਕਰੈਕਟਰ ਸੀ ਅਤੇ ਗੱਡੀ ਗੁੱਡੀ ਲਵਾ ਰਿਹਾ ਅਤੇ ਮੈਂ ਕਿਹਾ ਉੱਤਰ ਕੇ ਮੈਂ ਇਹਨਾਂ ਦਾ ਸ਼ੁਕਰੀਆ ਅਦਾ ਕਰਾਂਗਾ ਬਜ਼ੁਰਗਾਂ ਦਾ ਕਿ ਯਾਰ ਇਹਨਾਂ ਦੀ ਬੜੀ ਮਿਹਰਬਾਨੀ ਉਹ ਮੈਂ ਗੱਡੀ ਲੈ ਕੇ ਉੱਤਰ ਲਾ ਕੇ ਤਾਂ ਮੈਂ ਕਿਹਾ ਜੀ ਬੜੀ ਮਿਹਰਬਾਨੀ ਕਹਿੰਦਾ ਨਹੀਂ ਨਹੀਂ ਜੀ ਮੇਰਾ ਹੱਕ ਹੈ ਮੈਂ ਕਹਿੰਦਾ ਤੁਹਾਡੀ ਫਿਲਮ ਕਹਿੰਦਾ ਮੈਂ ਚੂੜੀਆਂ ਵੇਖੀ ਮੈਂ ਜੀ ਬੜੀ ਮਿਹਰਬਾਨੀ ਕਹਿੰਦਾ ਮੈਂ ਉਹਦੇ ਛੋਟਾ ਜਿਹਾ ਹੁੰਦਾ ਸਾਂ ਅਤੇ ਮੈਂ ਉਹਨੂੰ ਬਜ਼ੁਰਗ ਕਹਿੰਦਾ ਮੈਂ ਕਿਹਾ ਬੇਟਾ ਬੜੀ ਮਿਹਰਬਾਨੀ ਗੱਡੀ ਲਵਾਤੀ ਵਾਹ ਵਾਹ ਅੱਛਾ ਇਹ ਦੱਸੋ ਹਾਂਜੀ ਚੂੜੀਆਂ ਫਿਲਮ 'ਚ ਜੀ ਉਹਦਾ ਤੁਹਾਡਾ ਇੱਕ ਬੜਾ ਮਜ਼ੇਦਾਰ ਕਰੈਕਟਰ ਸੀ ਬਹੁਤ ਮਜ਼ੇਦਾਰ ਕਰੈਕਟਰ ਸੀ ਜੀ ਜੀ ਤੂੰ ਕੈਸੀ ਸੁਪਰਹਿਟ ਫਿਲਮ ਹੋਈ ਬਿਲਕੁਲ ਇਸ ਤੇ ਉਹ ਜਿਹੜੀ ਤੁਸੀਂ ਗੱਲ ਕਰਦੇ ਪਏ ਸਈਏ ਨੂਰ ਸਾਹਿਬ ਦੇ ਜਾਣ ਲਈ ਉਹ ਸੱਚ ਇਹੋ ਹੀ ਹੈ ਕਿ ਕਿਉਂਕਿ ਗੁਜਰ ਬਰਾਦ ਦੀ ਫਿਲਮ ਸੀ ਨਹੀਂ ਇਹ ਗੱਲ ਸੱਚ ਆ ਕਿ ਉਹ ਫਿਲਮ ਵਿਕਣ 'ਚ ਪ੍ਰੋਬਲਮ ਆ ਰਹੀ ਸੀ ਫਿਲਮ ਕਿਉਂਕਿ ਇਹ ਇੱਕ ਅਦਾਰਾ ਸੀ ਇਹਨਾਂ ਦਾ ਪਾਕ ਨਿਸ਼ਾਨ ਫਿਲਮ ਇਹਨਾਂ ਦਾ ਨਾਂ ਹੈ ਅਤੇ ਆਪਣਾ ਚੋਰੀ ਸਾਹਿਬ ਜਿਹੜੇ ਨੇ ਆਪਣਾ ਚੋਰੀ ਫਕੀਰ ਮੁਹੰਮਦ ਸਾਹਿਬ ਠੀਕ ਹੈ ਜੀ ਇਹ ਇਹਨਾਂ ਦਾ ਅਦਾਰਾ ਸੀ ਉਹ ਬੜੇ ਦਰਵੇਸ਼ ਲੋਕ ਨੇ ਬੜੇ ਚੰਗੇ ਲੋਕ ਨੇ ਉਹ ਪਹਿਲੇ ਉਹਨਾਂ ਦੀ ਫਿਲਮਾਂ ਚੱਲਦੀਆਂ ਜਿਵੇਂ ਮਤਲਬ ਸ਼ੇਰ ਦਿਲ ਫਿਲਮ ਉਹਨਾਂ ਦੀਆਂ ਚੱਲੀ ਸੀ ਫਿਰ ਇੱਕ ਦੀ ਵਿੱਚ ਕਿਤੇ ਫਲਾਪ ਹੋਈ ਉਹ ਜੋ ਇਸ ਤੋਂ ਪਹਿਲੇ ਫਿਲਮ ਨੂੰ ਫਲਾਪ ਹੋਈ ਇੱਕ ਦੋ ਇਹਨਾਂ ਨੇ ਜਦੋਂ ਇਹ ਫਿਲਮ ਵੇਚੀ ਤਾਂ ਇਹਨਾਂ ਨੇ ਬੰਦੇ ਨੂੰ ਕਿਹਾ ਕਿ ਯਾਰ ਤੁਸੀਂ ਜਾ ਕੇ ਇਹ ਲੈ ਜਾਓ ਫਿਲਮ ਜਿੰਨੇ ਪੈਸੇ ਦੇਣੇ ਦਿਓ ਚਲਾਓ ਠੀਕ ਹੈ ਜੀ ਸਾਡਾ ਨਸੀਬ ਸਾਡੇ ਨਾਲ ਤੁਹਾਡਾ ਨਸੀਬ ਤੁਹਾਡੇ ਨਾਲ ਉਹ ਫਿਲਮ ਲੋਕਾਂ ਨੇ ਕੌਡੀਆਂ 'ਚ ਖਰੀਦੀ ਸੀ ਕੌਡੀਆਂ 'ਚ ਯਾਨੀ ਇਹ ਗੱਲ ਦੇ ਵਿੱਚ ਹਕੀਕਤ ਹੈ ਹਕੀਕਤ ਹੈ ਉਹ ਕੌਡੀਆਂ 'ਚ ਖਰੀਦੀ ਹੁਣ ਕਿਸੇ ਨੇ ਖਰੀਦੀ 2 ਹਫ਼ਤਿਆਂ ਲਈ ਕਿਸੇ ਨੇ ਖਰੀਦੀ 1 ਹਫ਼ਤੇ ਲਈ ਅਤੇ ਉਹ ਫਿਲਮ ਜਿਹੜੀ ਉਹ ਸਟੈਂਡ ਕਰ ਗਈ ਉਹ ਫਿਰ ਅੱਲਾ ਦੇ ਰਾਮ ਨਾਲ ਉਹਨਾਂ ਨੂੰ ਬੋਰੀਆਂ 'ਚ ਪੈਸੇ ਆਏ ਸ਼ੂਟਿੰਗ ਦੇ ਦੌਰਾਨ ਇੱਕੋ ਹੀ ਖਾਣਾ ਪੱਕਿਆ ਇਹ ਨਹੀਂ ਕਿ ਹੀਰੋਇਨ ਲਈ ਕੋਈ ਜਾਂ ਹੀਰੋ ਲਈ ਕੋਈ ਖਾਣਾ ਹੋ ਰਿਹਾ ਡਾਇਰੈਕਟਰ ਲਈ ਖਾਣਾ ਹੋ ਰਿਹਾ ਯਾਨੀ ਲੈਵਲ ਦੇ ਹਿਸਾਬ ਨਾਲ ਨਹੀਂ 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 ਸਭ ਇੱਕੋ ਹੀ ਖਾਣਾ ਇੱਕੋ ਹੀ ਹੈ ਉਹ ਸਭ ਲਈ ਉਹ ਕਰੂ ਲਈ ਵੀ ਉਹ ਕੋਈ ਹੀਰੋ ਖਾ ਰਿਹਾ ਉਹ ਹੀ ਕੈਮਰਾਮੈਨ ਖਾ ਰਿਹਾ ਸਭ ਖਾ ਰਿਹਾ ਸਭ ਉਹੀ ਖਾ ਰਿਹਾ ਤਾਂ ਮੈਂ ਸਮਝਣਾ ਕੋਈ ਅੱਲਾ ਨੇ ਉਹਨਾਂ ਦੀ ਨੀਅਤ ਨੂੰ ਭਾਗ ਲਾਇਆ ਸਨ ਵਿੱਚ ਚੂੜੀਆਂ ਕੈਸੀ ਕਾਮਯਾਬ ਫਿਲਮ ਹੋਈ ਬਿਲਕੁਲ ਬਿਲਕੁਲ
ਤੇ ਉਹ ਖਾਣਾ ਜਿਹੜਾ ਇੱਕੋ ਹੀ ਪੱਕਾ ਉਹਨਾਂ ਵਾਸਤੇ ਹਾਂਜੀ ਹਾਂਜੀ ਤੇ ਤੁਹਾਡੇ ਲਈ ਜਿਹੜੀ ਪੱਕਾ ਪੱਕ ਜਾਂਦਾ ਅੱਛਾ ਸਰਦਾਰ ਸਾਹਿਬ ਦੇਖੋ ਜੀ ਅੱਠ ਬੰਦੇ ਅਸੀਂ ਹਾਂ ਦੋ ਮੁੰਡੇ ਤੁਹਾਡੇ ਇੱਕ ਗਿਆ ਤੇ ਇੱਕ ਹੈ ਅੱਛਾ ਜੀ 11ਵੇਂ 12ਵੇਂ ਤੁਸੀਂ ਹਾਂਜੀ ਸਰ ਇਹ ਰਹਿਮਤ ਤੁਹਾਡੇ ਘਰ ਆਪ ਚੱਲ ਕੇ ਬਰਸ ਰਹੀ ਹੈ ਬਿਸਮਿਲ੍ਲਾ ਇੰਨੀ ਔਰ ਉਹ ਬਰਸ ਰਹੀ ਹੈ ਲੇਕਿਨ ਤੁਸੀਂ ਉੱਤੇ ਆਪਣੀ ਸ਼ੋਖੀ ਦੀ ਛਤਰੀ ਲਈ ਨਹੀਂ ਨਹੀਂ ਮੈਂ ਕਹਿੰਦਾ ਵੀ ਇੰਨੀ ਰਹਿਮਤ ਜਿੰਨੀ ਇਸ ਬਿਨ ਸੋਚੀ ਨਹੀਂ ਸੀ ਇੰਨੀ ਰਹਿਮਤ ਰਹਿਮਤ ਨੇ ਤਾਂ ਚਿਕੜ ਕਰਤਾ ਇੱਥੇ ਆ ਕੇ ਨਾ ਅੱਛਾ ਜੀ ਸਰਦਾਰ ਸਾਹਿਬ ਗੱਲ ਇਹ ਆ ਹਾਂਜੀ ਕਿ ਇੱਕ ਵਾਰੀ ਬਹੁਤ ਤੁਹਾਨੂੰ ਮੈਂ ਮਿਲਿਆ ਸਾਂ ਐਵੇਂ ਕਿਤੇ ਮਿਲਿਆ ਨਹੀਂ ਸਾਂ ਕਿਤੇ ਮੈਂ ਬੈਠਾ ਸਾਂ ਤੁਸੀਂ ਕਿਸੇ ਨੇ ਇੱਕ ਵਾਕਿਆ ਸੁਣਾ ਰਹੇ ਸੋ ਮੈਨੂੰ ਧੁੰਦਲਾ ਧੁੰਦਲਾ ਜਿਹਾ ਯਾਦ ਆ ਕਿ ਤੁਸੀਂ ਕਿਤੇ ਪਿੰਡ 'ਚ ਗਏ ਸੀ ਅਤੇ ਉੱਥੇ ਕੋਈ ਚੌਰੀ ਸੀ ਅਤੇ ਤੁਸੀਂ ਲਾਹੌਰ ਡਰਾਮੇ 'ਤੇ ਆਉਣਾ ਸੀ ਅਤੇ ਤੁਸੀਂ ਉਹਨੂੰ ਕਹਿ ਰਹੇ ਸੀ ਸਾਈਂ ਜੀ ਮੈਂ ਵਾਪਸ ਜਾਣਾ ਲਾਹੌਰ ਅਤੇ ਉਹ ਕਹਿ ਰਿਹਾ ਸੀ ਕਿ ਇਹ ਤਾਂ ਲਾਹੌਰ ਏ ਆਹੋ ਹੈਂਡਰੀ ਮੁਦਰਿਆ ਸੀ ਉਹਦੇ ਤਾਂ ਦਾਵਤ ਸੀ ਮੱਛੀ ਦੀ ਮੇਰੇ ਦੋਸਤ ਸਨ ਉਹਨਾਂ ਦੇ ਮਿਲਣ ਵਾਲੇ ਸਨ ਕਿ ਯਾਰ ਤੁਸੀਂ ਵੀ ਆਉਣਾ ਮੈਂ ਕਿਹਾ ਮੈਂ ਵੀ ਆ ਜਾਗਾ ਅਤੇ ਬਸ ਕਦੇ ਸ਼ਾਮ ਨੂੰ ਫਿਰ ਵਾਪਸ ਆ ਜਾਵਾਂਗੇ ਲਾਹੌਰ ਮੈਂ ਕਿਹਾ ਠੀਕ ਹੈ ਜੀ ਉਹ ਉੱਥੇ ਚਲੇ ਗਏ ਤਾਂ ਅੱਗੇ ਬੜਾ ਮਾਸ਼ਾਅੱਲਾ ਸੋਹਣਾ ਇੰਤਜ਼ਾਮ ਕੀਤਾ ਮੱਛੀ ਵੀ ਤਲੀ ਜਾ ਰਹੀ ਫਰੂਟ ਛੂਟ ਵੀ ਅਤੇ ਮੇਜ਼ਬਾਨ ਵੀ ਆਏ ਮੇਜ਼ਬਾਨ ਕੋਈ ਘੰਟੇ ਕੁ ਬਾਅਦ ਆਏ ਨੇ ਅਤੇ ਥੋੜ੍ਹਾ ਜਿਹਾ ਮਜ਼ੇ ਸਨ ਮਤਲਬ ਥੋੜ੍ਹਾ ਜਿਹਾ ਕੰਮ ਉਹਨਾਂ ਨੇ ਚੁੱਕਿਆ ਸੀ ਉਹ ਆ ਕੇ ਮਿਲੇ ਮਿਲੇ ਜੀ ਮਿਹਰਬਾਨੀ ਵੈਲਕਮ ਤੁਸਾਂ ਆ ਗਏ ਬੜੀ ਤੁਹਾਡੀ ਖੁਸ਼ੀ ਹੋਈ ਸਾਨੂੰ ਤਾਂ ਆਪਣੇ ਉਹ ਜਿਹੜੇ ਕੰਮ ਕਰ ਰਹੇ ਸੀ ਮੈਂ ਓਏ ਦਿਆ ਓਏ ਮਹਿਮਾਨਾਂ ਦੀ ਖਿਦਮਤ ਕੀਤੀ ਹੈ ਉਹਨਾਂ ਕਹਿੰਦਾ ਜੀ ਕਰਨੇ ਪਏ ਸਾਈਂ ਕਹਿੰਦਾ ਵੇਖੜਾ ਕੋਈ ਕਮੀ ਰਹੀ ਤਾਂ ਮੈਂ ਤੁਹਾਡੀਆਂ ਲੱਤਾਂ ਵੱਢ ਦੇ ਸਾਂ ਅਤੇ ਮਹਿਮਾਨਾਂ ਨੂੰ ਕੋਈ ਕਮੀ ਨਾ ਆਵੇ ਉਹ ਪਹਿਲੇ ਤਾਂ ਮੈਂ ਇਸ ਗੱਲ ਤੋਂ ਡਰਿਆ ਮੈਂ ਕਿਹਾ ਲੱਤਾਂ ਹੁਣੇ ਵੱਢ ਰਹੇ ਨੇ ਸਵੇਰੇ 9:30 ਵਜੇ ਅਤੇ ਸਾਡਾ ਤਾਂ ਕੀ ਕਰਨਾ ਅਤੇ ਉਹਨਾਂ ਦਾ ਜਿਹੜਾ ਸਿਸਟਮ ਸੀ ਉਹ ਗ੍ਰੈਜੂਅਲੀ ਥੋੜ੍ਹਾ ਥੋੜ੍ਹਾ ਵਧਣਾ ਸ਼ੁਰੂ ਹੋ ਗਿਆ ਥੋੜ੍ਹਾ ਥੋੜ੍ਹਾ ਟੋਨਾ ਲਚਾਉਣਾ ਸ਼ੁਰੂ ਹੋ ਗਏ ਨੇ ਅਤੇ ਉਹ ਟਾਈਮ ਵੀ ਜ਼ਿਆਦਾ ਹੋਣਾ ਸ਼ੁਰੂ ਹੋ ਗਿਆ ਹੁਣ ਮੈਂ ਵਿੱਚੋਂ ਵਿੱਚੋਂ ਜਿਨ੍ਹਾਂ ਨਾਲ ਮੈਂ ਗਿਆ ਸਾਂ ਮੇਰਾ ਤਾਂ ਉਹਨਾਂ ਨਾਲ ਡਾਇਰੈਕਟ ਤਾਰਫ ਨਹੀਂ ਸੀਗਾ ਤਾਂ ਮੈਂ ਕਿਹਾ ਯਾਰ ਮੈਂ ਜਾਣਾ ਕਹਿੰਦੇ ਬਸ ਭਾਈ ਨੂੰ ਕੋਈ ਇਜਾਜ਼ਤ ਲੈ ਲਓ ਉਹਨਾਂ ਨੂੰ ਕਹਿੰਦੇ ਉਹ ਭਾਈ ਨੂੰ ਉਹਨਾਂ ਨੇ ਲਾਹੌਰ ਜਾਣਾ ਕਿਸ ਜਾਣਾ ਲਾਹੌਰ ਉਹ ਕਹਿੰਦੇ ਉਹ ਸਰਦਾਰ ਕਮਾਲ ਸਾਹਿਬ ਜੀ ਕਿਤੇ ਉਹਨੂੰ ਕਹਿੰਦਾ ਲਾਹੌਰ ਲਾਹੌਰ ਹੈ ਤਾਂ ਲਾਹੌਰ ਹੈ ਚਲੇ ਜਾਣਾ ਅਤੇ ਕਿੱਥੇ ਨਹੀਂ ਸਰਦਾਰ ਸਾਹਿਬ ਇਹਦੇ ਆਉਣਾ ਜੀ ਮੈਂ ਕਿਹਾ ਜੀ ਉਹ ਦਰਿਆ ਤੁਸਾਂ ਡਿੱਠਾ ਮੈਂ ਕਿਹਾ ਜੀ ਡਿੱਠਾ ਨਹੀਂ ਉਦੋਂ ਡਿੱਠਾ ਮੈਂ ਕਿਹਾ ਉਦੋਂ ਨਹੀਂ ਮੈਂ ਡਿੱਠਾ ਉਦੋਂ ਮਤਲਬ ਮੈਂ ਦੂਸਰੇ ਪਾਸੋਂ ਵੇਖਿਆ ਅੱਛਾ ਪਰਲੇ ਪਾਸੋਂ ਪਰਲੇ ਪਾਸੋਂ ਉਧਰੋਂ ਹਾਂਜੀ ਉਹਨਾਂ ਦੇ ਕਹਿਣ 'ਤੇ ਮੈਂ ਪੁੱਠਾ ਦਰਿਆ ਵੀ ਵੇਖਿਆ ਜਾ ਕੇ ਚਲੋ ਖੁਸ਼ ਹੋ ਕੇ ਤੁਸੀਂ ਜਾਂਦੇ ਜੇ ਜਾ ਚਲੇ ਜਾਓ ਉਹ ਹੋਇਆ ਜੇ ਕਿ ਜੀ ਦਰਿਆ ਵੀ ਵੇਖ ਰਹੇ ਟਾਈਮ ਹੋਈ ਜਾ ਰਿਹਾ ਮੈਂ ਕਹਿ ਰਿਹਾ ਫਿਰ ਵਿੱਚ ਮੈਂ ਕਿਹਾ ਡਰਦੇ ਡਰਦੇ ਕਿ ਯਾਰ ਪੁੱਛੋ ਉਹਨਾਂ ਕਿਹਾ ਕਿ ਉਹਨਾਂ ਨੇ ਜਾਣਾ ਕਿਸ ਜਾਣਾ ਉਹ ਸਰਦਾਰ ਸਾਹਿਬ ਨੇ ਲਾਹੌਰ ਜਾਣਾ ਕਿਤੇ ਲਾਹੌਰ ਉਹ ਹੈ ਤਾਂ ਲਾਹੌਰ ਚਲੇ ਜਾਣ ਤੂੰ ਮੈਂ ਕਿਹਾ ਉਹ ਕੇ ਪੇ ਕਰ ਦਿਓ ਚਲੇ ਜਾਣੋ ਬੱਚੇ ਪਿੰਡੋਂ ਆਉਂਦੇ ਪਏ ਨੇ ਤਸਵੀਰਾਂ ਛਕਾਓ ਅਤੇ ਚਲੇ ਜਾਓ ਹੁਣ ਮੈਂ ਅੱਛਾ ਪਿੰਡੋਂ ਮੇਰੇ ਬੱਚੇ ਆ ਰਹੇ ਨੇ ਉੱਥੇ ਤਸਵੀਰਾਂ ਲਵਾਓ ਤੇ ਚਲੇ ਜਾਓ ਚਲੇ ਜਾਓ ਤੇ ਹੁਣ ਮੈਂ ਨਾ ਦਰਿਆ ਤੇ ਖਲੋਤਾ ਕੋਈ ਹੋਰ ਬੱਚੇ ਆ ਰਹੇ ਨੇ ਮੈਂ ਅੱਗੇ ਵਧਦਾ ਨਹੀਂ ਨਹੀਂ ਸਾਡੇ ਨੇ ਜੀ ਸਾਡੇ ਆਉਂਦੇ ਕੀ ਇੰਤਜ਼ਾਰ ਉਹ 72 ਕੁ ਬੱਚੇ ਮੇਰੇ ਕੋਲੋਂ ਇੰਜ ਹੀ ਲੰਘੇ ਨੇ ਵੀ ਸਾਡੇ ਨੇ ਜੀ ਸਾਡੇ ਨੇ ਆਖਰਕਾਰ ਸ਼ਾਮਾਂ ਨੂੰ ਗੱਡੀ ਆਈ ਉਹ 'ਚੋਂ ਬੱਚੇ ਉਤਰੇ ਨੇ ਅਤੇ ਮੈਂ ਵੇਖਿਆ ਉਹਦੇ ਮੂੰਹ 'ਤੇ ਹਾਸਾ ਆਇਆ ਉਹ ਹੱਸੇ ਨੇ ਅਤੇ ਮੈਂ ਅੰਦਾਜ਼ਾ ਲੈ ਕੇ ਇਹ ਇਹਨਾਂ ਦੇ ਬੱਚੇ ਨੇ ਮੈਂ ਕਿਹਾ ਉਹ ਬਿਸਮਿਲਾ ਆ ਗਏ ਨੇ ਜੀ ਆ ਗਏ ਨੇ ਤਸਵੀਰਾਂ ਤਰ੍ਹਾਂ ਅੱਛਾ ਤੁਸੀਂ ਉਦੋਂ ਉੱਥੋਂ ਡਰਾਮੇ 'ਤੇ ਆਉਣਾ ਸੀ ਮੈਂ ਡਰਾਮੇ 'ਤੇ ਲਾਹੌਰ ਪਹੁੰਚਣਾ ਸੀ ਅਤੇ ਕਿੰਨਾ ਸਫ਼ਰ ਸੀ ਉਹ ਬਈ ਤੁਸੀਂ ਅੰਦਾਜ਼ਾ ਕਰ ਲਓ ਵੀ ਝੰਗ ਤੋਂ ਲਾਹੌਰ ਆਉਣਾ ਠੀਕ ਹੈ ਜੀ ਅਤੇ ਹੁਣ 2-3 ਘੰਟੇ ਦਾ 2-3 ਘੰਟੇ ਦਾ ਸਫ਼ਰ ਕਿਉਂ ਕਹਿ ਰਹੇ ਆਹ ਤੇ ਲਾਹੌਰ ਹੈ ਇਹ ਤੇ ਲਾਹੌਰ ਹੈ ਜੀ ਨਾਲ ਠੀਕ ਹੈ ਜੀ ਅਤੇ ਹੁਣ ਬੱਚੇ ਜਦੋਂ ਆਏ ਨੇ ਅਤੇ ਮੈਂ ਹੁਣ ਉਹਨਾਂ ਦੇ ਸਾਹਮਣੇ ਬੱਚਿਆਂ ਨੂੰ ਚੁੱਕਿਆ ਤਸਵੀਰਾਂ ਲਵਾਈਆਂ ਨੇ ਬੱਚਿਆਂ ਨੂੰ ਮੈਂ ਪਿਆਰ ਕਰਾਂ ਪੱਪੀ ਲਵਾਂ ਬੱਚਿਆਂ ਦੀ ਬੱਚਿਆਂ ਨੂੰ ਪੱਪੀ ਦਵਾਂ ਕਿ ਯਾਰ ਇਹ ਬੰਦਾ ਖੁਸ਼ ਹੋ ਕੇ ਮੈਨੂੰ ਕਹੇ ਤੁਸੀਂ ਜਾਓ ਜੀ ਲਾਹੌਰ ਉਹ ਬੱਚੇ ਵੀ ਚਲੇ ਗਏ ਨੇ ਫਿਰ ਇਜਾਜ਼ਤ ਮੰਗੀ ਮੈਂ ਕਿਹਾ ਜੀ ਇਜਾਜ਼ਤ ਕਿਤੇ ਲਿਖਾ ਲਾਹੌਰ ਕਹਿੰਦਾ ਇਹ ਇੱਥੇ ਲਾਹੌਰ ਕਿਤੇ ਜਾਣਾ ਤੁਸੀਂ ਮੈਂ ਕਿਹਾ ਯਾਰ ਲਾਹੌਰ ਹੀ ਜਾਣਾ ਅੱਛਾ ਤੁਸੀਂ ਐਵੇਂ ਕਰੋ ਮੇਰੇ ਨਾਲ ਆਓ ਅਤੇ ਮੈਨੂੰ ਉਹਨਾਂ ਨੇ ਆਪਣੀ ਜੀਪ 'ਚ ਬਿਠਾ ਲਿਆ ਅਤੇ ਨਾਲ ਉਹਨਾਂ ਦੇ ਗਨਮੈਨ ਅਤੇ ਜੀਪ ਦਰਿਆ ਦੇ ਕੰਢੇ ਉੱਤੇ ਜਾ ਰਹੀ ਅਤੇ ਮੈਨੂੰ ਕਿਹਾ ਰੁਕੋ ਤੁਸੀਂ ਐਵੇਂ ਡਰਾਮੇ ਰੋਜ਼ ਕਰਦੇ ਰਹਿੰਦੇ ਛੱਡੋ ਡਰਾਮਾ ਅਤੇ ਇੱਥੇ ਰਹੋ ਅਤੇ ਮੈਂ ਕਹਿ ਰਿਹਾ ਨਹੀਂ ਜੋ ਕਮਿਟਮੈਂਟ ਹੁੰਦੀ ਹੈ ਜਾਣਾ ਹੁੰਦਾ ਕਰਦਿਆਂ ਕਰਦਿਆਂ ਅਤੇ ਅੱਗੇ ਜਾ ਕੇ ਗੱਡੀਆਂ ਰੁਕੀਆਂ ਨੇ ਅਤੇ ਅੱਗੇ ਕਬਰਸਤਾਨ ਸੀ ਇਹ ਕਹਿੰਦਾ ਥੱਲੇ ਲਓ ਜੀ ਇੱਥੋਂ ਦੁਆ ਕਰ ਲਓ ਅਤੇ ਮੈਂ ਫਾਤਿਹ ਫੂਤੇ ਪੜ੍ਹੀ ਅਤੇ ਮੈਂ ਕਿਹਾ ਜੀ ਇਹ ਕਬਰਾਂ ਮੇਰੇ ਸਿੰਘ ਜੀ ਬਜ਼ੁਰਗਾਂ ਦੀਆਂ ਹੋਣੀਆਂ ਮੈਂ ਇਹ ਕਬਰਾਂ ਕਿਹਨਾਂ ਦੀਆਂ ਨੇ ਕਹਿੰਦੇ ਗੱਲ ਇਵੇਂ ਜੀ ਇੱਥੇ ਮਹਿਮਾਨ ਆਏ ਸਨ ਇਜਾਜ਼ਤ ਮੰਗਦੇ ਸਨ ਅਤੇ ਮੈਂ ਮਾਰ ਦਿੱਤੇ ਨੇ ਅਤੇ ਮੈਂ ਕਬਰਾਂ ਉਹਨਾਂ ਦੀਆਂ ਨੇ ਸਾਰੇ ਉਹਨਾਂ ਦੀਆਂ ਕਬਰਾਂ ਅਤੇ ਮੈਂ ਉਹ ਜਿਹੜਾ ਜਿਹਨਾਂ ਬੰਦਿਆਂ ਨੇ ਗਿਆ ਉਹ ਵੀ ਪਤਾ ਨਹੀਂ ਕਿੱਥੇ ਗੁੰਮ ਗਏ ਨੇ ਪਿੱਛੇ ਜਿਹੜੇ ਤੁਹਾਡੇ ਨਾਲ ਗਏ ਉਹ ਤਾਂ ਪਿੱਛੇ ਰਹਿ ਗਏ ਨਾ ਜੀ ਮੈਂ ਇਕੱਲਾ ਹੀ ਉਹਨਾਂ ਨਾਲ ਸੀ ਅਤੇ ਮੈਂ ਕਿਹਾ ਭਾਈ ਨੂੰ ਮੈਂ ਤਾਂ ਕਹਿ ਹੀ ਨਹੀਂ ਸਿਰਿਆ ਮੈਂ ਲਾਹੌਰ ਜਾਣਾ ਮੈਂ ਤਾਂ ਤੁਹਾਡੇ ਨਾਲ ਹੀ ਇੱਥੇ ਮੈਂ ਤਾਂ ਇੱਥੇ ਰਹਿਣਾ ਉਹ ਉਸ ਤੋਂ ਬਾਅਦ ਫੈਸਲਾ ਕੀਤਾ ਕਿ ਭਾਈ ਪੁੱਛ ਕੇ ਜਾਣਾ ਅਲੱਗ ਕਰ ਖਿਦਮਤ ਰਹੇ ਸਰ ਬੜੀ ਖਿਦਮਤ ਕੀਤੀ ਉਹਨਾਂ ਅਤੇ ਉਹ ਹੁਣ ਅੰਦਾਜ਼ਾ ਹੋਇਆ ਕਿ ਵੀ ਕੁਛ ਲੋਕ ਨਾ ਖਿਦਮਤ 'ਚ ਵੀ ਬੜਾ ਤੰਗ ਕਰਦੇ ਆਹੋ ਅੱਛਾ ਤਾਂ ਫਿਰ ਉਸ ਤੋਂ ਬਾਅਦ ਆਏ ਕਿੱਦਾਂ ਬਸ ਫਿਰ ਉਹਨਾਂ ਕੋਲ ਮੈਂ ਇਜਾਜ਼ਤ ਲਈ ਬਾਰਿਸ਼ ਬੁਰਸ਼ ਪੈਣ ਲੱਗ ਪਈ ਮੈਂ ਪੈਦਲ ਹੀ ਟੁਰ ਪਿਆ ਕਹਿੰਦੇ ਕਿਤੇ ਮੈਂ ਕਿਹਾ ਲਾਹੌਰ ਪੈਦਲ ਮੈਂ ਕਿਹਾ ਇਹ ਤਾਂ ਲਾਹੌਰ ਜੀ
ਤੁਹਾਨੂੰ ਇਹ ਤਾਂ ਨਹੀਂ ਲੱਗਦਾ ਉਹ ਚੇਦਾ ਕਰ ਰਿਹਾ ਬੰਦਾ ਜਾਂ ਉਹ ਜੈਨੂਇਨ ਉਸ ਤਰ੍ਹਾਂ ਦਾ ਹੀ ਹੁੰਦਾ? ਅੱਛਾ ਨਹੀਂ ਉਹ ਚੇਦਾ ਨਹੀਂ ਸੀ ਕਰ ਰਿਹਾ, ਉਹ ਸੱਚੀ ਮੁੱਚੀ ਨਾ ਖਿਦਮਤ ਹੀ ਕਰ ਰਹੇ ਸਨ, ਪਿਆਰ ਹੀ ਕਰ ਰਹੇ ਸਨ, ਮਤਲਬ ਉਹ ਜੈਨੂਇਨ ਉਹਦੀ ਆਦਤ ਤੇ ਉਹਦਾ ਨਾ ਲੇਕਿਨ ਉਹਨਾਂ ਦਾ ਅੰਦਾਜ਼ ਉਹਨਾਂ ਦਾ ਪਿਆਰ ਕਰਨ ਦਾ ਇੰਦਾ ਸੀ ਵੀ ਮਹਿਮਾਨ ਆਏ ਨੇ ਤੇ ਜਾਣ ਨਾ ਹੁਣ ਰਹਿਣ ਮੇਰੇ ਕੋਲ 15 20 ਦਿਨ ਤੇ ਫਿਰ ਜਾਣ ਚੰਗੀੜ ਦਾ ਖਿਦਮਤ ਕਰਕੇ ਪੂਰੀ ਖਿਦਮਤ ਕਰਕੇ ਭੇਜਿਆ ਵੀ ਜਾਣ ਲੱਗਿਆ ਨਾਲ ਮੱਕੀ ਦਾ ਆਟਾ ਵੀ ਦਵਾ ਇਹਨਾਂ ਨੂੰ ਆਹੋ ਕਣਕ ਦਾਣੇ ਵੀ ਦਵਾ ਐਂ ਕਰਕੇ ਦਿਲ ਕਰੇ ਅੱਧਾ ਟਰੈਕਟਰ ਵੀ ਲਾ ਕੇ ਦੇ ਦੇ ਮਹਿਮਾਨ ਨੇ ਲੈ ਜਾ ਪਿਛਲਾ ਹਿਸਾਬ ਵੜਾ ਜਾ ਖਿਦਮਤ ਚ ਉਹ ਮਗਰਲੀ ਗੱਡੀ ਤੇ ਬੰਦ ਵੇਦਾਂ ਦੀ ਗੱਡੀ ਤੇ ਬੰਦ ਆ ਜਾਂਦੇ ਜਾਓ ਦੇ ਤੇ ਸੜਕਾਂ ਪੱਟਦੇ ਜਾ ਲਓ ਜੀ ਨਾਜ਼ਰੀਨ ਐਸ ਅੱਛਾ ਮੈਂ ਤੁਹਾਨੂੰ ਗੱਲ ਦੱਸਾਂ ਜਿਹੜੇ ਆਰਟਿਸਟ ਤੁਸੀਂ ਦੇਖਦੇ ਹੋ ਨਾ ਸ਼ਾਇਰ ਵੀ ਬਹੁਤ ਬਰੀਕ ਹੁੰਦੇ ਨੇ ਮਤਲਬ ਜਿਹੜੇ ਸ਼ਾਇਰ ਉਹਨਾਂ ਨੂੰ ਨਿੱਜੀ ਮਹਿਫਲ 'ਚ ਬੈਠੋ ਨਾ ਬੜੀ ਬੜੀ ਬਰੀਕ ਗੱਲ ਕਰਦੇ ਨੇ ਜਿਹੜੇ ਸਾਡੇ ਸੀਨੀਅਰ ਆਰਟਿਸਟ ਨੇ ਮੈਂ ਦੇਖਿਆ ਕਿ ਇੱਕ ਡਰਾਮੇ 'ਤੇ ਤਾਂ ਅੱਛਾ ਇੱਕ ਚੀਜ਼ ਹੁੰਦੀ ਹੈ ਕਿ ਡਰਾਮੇ 'ਤੇ ਇਹਨਾਂ ਨੇ ਜਾਣਾ ਹੀ ਜਾਣਾ ਜਿਸ ਤਰ੍ਹਾਂ ਮੈਂ ਹੁਣ ਸ਼ੋਅ 'ਤੇ ਜਾਣਾ ਹੀ ਜਾਣਾ ਚਾਹੇ ਮੇਰੀ ਤਬੀਅਤ ਸਹੀ ਆ ਨਹੀਂ ਸਹੀ ਜੋ ਵੀ ਆ ਇਸ ਤਰ੍ਹਾਂ ਹੀ ਇਹਨਾਂ ਦਾ ਦਿਲ ਕਰ ਰਿਹਾ ਨਹੀਂ ਦਿਲ ਕਰ ਰਿਹਾ ਉਹ ਜੋ ਫਿਕਰਾ ਬੋਲਤਾ ਨਾ ਰਾਜਪੂਰ ਸਾਹਿਬ ਨੇ ਮੇਰਾ ਨਾਮ ਜੋਕਰ ਸ਼ੋਅ ਮਸਟ ਗੋਨ ਯੈਸ ਕਿ ਸ਼ੋਅ ਜਿਹੜਾ ਨਾ ਹੋਣਾ ਹੀ ਹੋਣਾ ਠੀਕ ਹੈ ਜੀ ਉਹ ਫਿਰ ਜਦੋਂ ਅਸੀਂ ਆਏ ਜਿਹੜੇ ਸਾਡੇ ਉਸਤਾਦ ਸਨ ਉਹ ਵੀ ਸਾਨੂੰ ਕਹਿੰਦੇ ਸੀ ਵੇਖ ਲਓ ਯਾਰ ਉਹ ਰਾਜਪੂਰ ਸਾਹਿਬ ਦੀ ਵਾਲਦਾ ਪਿੱਛੇ ਮਰੀ ਪਈ ਸੀ ਤੇ ਉਹਨੇ ਸਰਕਸ ਸ਼ੋਅ ਕੀਤਾ ਸੀ ਫਿਰ ਉਹਦੀ ਮਿਸਾਲ ਕਾਇਮ ਕੀਤੀ ਕਈ ਐਸੇ ਆਰਟਿਸਟ ਨੇ ਕਿ ਜਿਨ੍ਹਾਂ ਦੇ ਘਰ ਫੌਤਗੀ ਉਹਨਾਂ ਨੇ ਆ ਕੇ ਡਰਾਮਾ ਵੀ ਕੀਤਾ ਠੀਕ ਹੈ ਉਹਨਾਂ ਥੀਏਟਰ ਕੀਤਾ ਯਾਰ ਉਹ ਮੇਰੀ ਖੁਸ਼ੀ ਕਮੀ ਮੇਰੇ ਨਾਲ ਹੈ ਲੇਕਿਨ ਮੈਂ ਕਮਿਟਡ ਹੈਗਾ ਹਾਂ ਕਮਿਟਡ ਨਹੀਂ ਉਹ ਮੈਂ ਇਹ ਦੱਸਣ ਲੱਗਾ ਸਾਂ ਕਿ ਪੇਮੈਂਟ ਹਰ ਆਰਟਿਸਟ ਲੈਂਦਾ ਹੈ ਵੱਡੇ ਤੋਂ ਵੱਡਾ ਛੋਟੇ ਤੋਂ ਛੋਟਾ ਆਪਣੇ ਕੱਦ ਦੇ ਹਿਸਾਬ ਨਾਲ ਪੇਮੈਂਟ ਲੈਂਦਾ ਕੰਮ ਦੇ ਲੇਕਿਨ ਅਗਰ ਸਰਦਾਰ ਸਾਹਿਬ ਦਾ ਦਿਲ ਨਹੀਂ ਕਰ ਰਿਹਾ ਕੋਈ ਘਰੇਲੂ ਪਰੇਸ਼ਾਨੀ ਹੈ ਕੋਈ ਟੈਨਸ਼ਨ ਆ ਕੋਈ ਮਸਲਾ ਹੈ ਇਹ ਇਹਦੇ ਬਾਵਜੂਦ ਜਾ ਕੇ ਸਟੇਜ 'ਤੇ ਸਾਰਾ ਕੁਛ ਲੁਕੋ ਕੇ ਹਸਾ ਰਹੇ ਨੇ ਲੋਕਾਂ ਨੂੰ ਅਤੇ ਇਹਨਾਂ ਦੀ ਇਸ ਚੀਜ਼ ਦੀ ਕੋਈ ਪੇਮੈਂਟ ਨਹੀਂ ਗੀ ਉਹਦੀ ਪੇਮੈਂਟ ਅਸੀਂ ਕਦੇ ਵੀ ਨਹੀਂ ਦੇ ਸਕਦੇ ਅਸੀਂ ਇਹ ਪੇਮੈਂਟ ਦੇ ਸਕਦੇ ਹਾਂ ਵੀ ਇੱਕ ਚਲੇ ਗਏ ਨੇ ਹੱਸਦੇ ਖੇਡਦੇ ਕੰਮ ਕਰ ਰਿਹਾ ਲੇਕਿਨ ਅਕਸਰ ਇਸ ਤਰ੍ਹਾਂ ਉਹ ਆਰਟਿਸਟ ਨੂੰ ਜ਼ਿਆਦਾ ਮਸਾਇਲ ਹੁੰਦੇ ਨੇ ਆਮ ਬੰਦੇ ਦੇ ਹਿਸਾਬ ਨਾਲ ਔਰ ਕਾਮੇਡੀਅਨਸ ਨੂੰ ਬਹੁਤ ਜ਼ਿਆਦਾ ਕਿਉਂਕਿ ਕਾਮੇਡੀਅਨ ਜਿਹੜਾ ਨਾ ਇਹ ਜਿੰਨੀ ਦੇਰ ਤੱਕ ਸੈਂਸਿਟਿਵ ਕਾਮੇਡੀ ਹੁੰਦਾ ਹੀ ਸੈਂਸਿਟਿਵ ਆ ਉਹ ਫੋਨ ਕਰੋ ਜ਼ਰਾ ਮੁੰਡਾ ਕਿੱਥੇ ਪਹੁੰਚਿਆ ਮੁੰਡੇ ਨੂੰ ਯਾਰ ਕਰਕੇ ਫੋਨ ਪੁੱਛ ਤੇ ਕਸਾਈ ਉੱਠ ਪਿਆ ਹੋਣਾ ਹੁਣ ਨਹੀਂ ਕਸਾਈ ਉੱਠਿਆ ਹੀ ਸੀ ਮੈਂ ਵੇਖਿਆ ਸੀ ਵੇਖ ਲਿਆ ਪੁੱਛ ਯਾਰ ਦੇਖੋ ਜੇ ਕਸਾਈ ਉੱਠਿਆ ਸਾਡੇ ਹੀ ਟੋਟੇ ਕਰਵਾ ਦਿਓ ਸਾਨੂੰ ਸਾਡੀਆਂ ਹੀ ਚਾਂਪਾਂ ਕਵਾ ਦੇ ਅਸੀਂ ਅਸੀਂ ਲੰਗੜਾ ਕੇ ਚਲੇ ਜਾ ਕੇ ਸਾਨੂੰ ਸਾਡੀਆਂ ਪਿੰਨੀਆਂ ਕਵਾ ਦੇ ਸਰਦਾਰ ਜੀ ਕੋਈ ਏਡੇ ਏਡੇ ਪੱਥਰ ਮਿਲ ਜਾਣ ਕਿਉਂ ਪੁੱਤਰ ਬੰਨਣੇ ਨਹੀਂ ਨਹੀਂ ਬੇਟਾ ਏਡਾ ਸਾਫ ਰਹਿਣਾ ਪੜਦਾ ਰੋਟੀ ਖਾ ਕੇ ਜਾਈਏ ਯਾਰ ਐਸੀ ਗੱਲ ਨਹੀਂ ਰੋਟੀ ਅੱਛਾ ਭਾਜੀ ਉਹ ਮੈਨੂੰ ਨਾ ਵਾਕਿਆ ਯਾਦ ਆ ਗਿਆ ਕਿ ਉਹ ਫਿਲਮ ਸੀ ਥਾਈਲੈਂਡ ਅਸੀਂ ਸ਼ੂਟਿੰਗ ਤੇ ਚਲੇ ਗਏ ਤੇ ਆਪਣਾ ਖੈਰ ਕੀ ਹੋਇਆ ਭਾਜੀ ਇਹ ਪਲਾਓ ਟੈਪ ਦੀ ਮੈਨੂੰ ਸਮੈਲ ਜੀ ਆ ਆਖਰ ਭੋਜੀ ਲਿਆ ਨਾ ਨਹੀਂ ਸਹੀ ਦੱਸੋ ਆ ਲਿਆ ਯਾਰ ਖਾਣਾ ਲਿਆ ਜਲਦੀ ਕਰ ਯਾਰ ਮੈਂ ਪਲਾਓ ਪਲਾਓ ਪੱਕਾ ਉਹ ਤੇਰੀ ਖੈਰ ਹੋਵੇ ਡੋਲੀ ਚੜ ਜਾਣ ਵਾਲਿਆਂ ਲਈ ਆਈ ਜਰਾ ਸਾਹਮਣਿਆਂ ਦੇ ਪੱਕਾ ਬੇਟਾ ਸਾਹਮਣਿਆਂ ਦੇ ਐਡੀ ਸ਼ਿੱਦਤ ਤਰ੍ਹਾਂ ਸਮੈਲ ਨਹੀਂ ਆਉਂਦੀ ਆਰੇ ਦੁਆਰੇ ਚਾਰ ਦੀ ਵਾਰ ਹੋਈ ਭਾਜੀ ਪਲਾਓ ਹਾਂਜੀ ਪਲਾਓ ਜੀ ਪਲਾਓ ਆਏ ਮੰਗਾਓ ਮੰਗਾਓ ਲਿਆਓ ਲਿਆਓ ਪਲਾਓ ਪਲਾਓ ਵਾਲੇ ਨੂੰ ਬੁਲਾਓ ਆਰੇ ਲੈ ਗਏ ਜਾ ਲੈ ਗਿਆ ਯਾਰ ਕਿੱਥੇ ਕਸਾਈ ਨੂੰ ਭੇਜਿਆ ਲੈ ਗਿਆ ਨਹੀਂ ਜੀ ਲੈ ਉਹ ਫਿਰ ਵੇਖ ਰਿਹਾ ਮੇਰੇ ਨਾਲ ਖਵਾਉਣੀ ਕਿ ਨਹੀਂ ਖਵਾਉਣੀ ਆ ਜਾ ਲੈ ਕੇ ਤੁਹਾਡਾ ਬੱਚਾ ਵਾ ਨਾ ਮੈਂ ਦਿਲ ਕਹਿੰਦਾ ਕਸਾਈ ਇਹਨੂੰ ਰੱਸੀ ਬੰਨ ਕੇ ਸੁੱਟ ਲਉਂਦਾ ਇਹ ਉਹ ਹਿਸਾਬ ਆ ਇਹਦੀ ਖਲ ਲਾ ਦਿੰਦਾ ਇਹ ਉਹ ਹਿਸਾਬ ਆ ਉਹ ਜਿਹੜਾ ਨਾ ਇੱਕ ਯੂਸਫ ਮੁਸ਼ਤਾਕ ਯੂਸਫੀ ਸਾਹਿਬ ਉਹ ਕਹਿੰਦੇ ਮੈਂ ਆਪਣੇ ਘਰ ਦਾ ਮੁਲਾਜ਼ਮ ਨਾ ਮੇਰਾ ਇੱਕ ਮਹਿਮਾਨ ਆਇਆ ਅਤੇ ਮੇਰਾ ਮੁਲਾਜ਼ਮ ਬਹੁਤ ਬਦਤਮੀਜ਼ ਅਤੇ ਮੈਨੂੰ ਕਹਿੰਦਾ ਯੂਸਫੀ ਸਾਹਿਬ ਜੀ ਆਪਕਾ ਮੁਲਾਜ਼ਮ ਬਹੁਤ ਬਦਤਮੀਜ਼ ਹੈ ਕਹਿੰਦੇ ਮੈਂ ਆਪ ਕੀਤਾ ਤਾਂ ਕਿ ਕਿਤੇ ਹੋਰ ਕੰਮ ਨਾ ਕਰੇ ਵਾਹ ਵਾਹ ਜਿੱਥੇ ਕੰਮ ਕਰੇ ਇਹਨੂੰ ਜਵਾਬ ਹੋਵੇ ਮੇਰੇ ਕੋਲ ਮੇਰੇ ਕੋਲ ਵਾਪਸ ਤੇ ਤੁਸੀਂ ਉਹ ਦੋਵਾਂ ਨੂੰ ਨਾ ਸਹੀ ਤੁਸੀਂ ਬਈ ਇਹ ਸੱਚੀ ਗੱਲ ਤਾਂ ਦੱਸ ਰਿਹਾ ਪਿਛਲੇ ਦਿਨ ਨਾ ਇੱਥੇ ਇੱਕ ਕੁਛ ਡੇ ਚੱਲ ਰਿਹਾ ਸੀ ਉਸ ਲਖਤ ਅਲੀ ਖਾਨ ਸਾਹਿਬ ਵਜ਼ੀਰ ਆਜ਼ਮ ਸਾਡੇ ਪਾਕਿਸਤਾਨ ਦੇ ਸਨ ਹਾਂਜੀ ਅਤੇ ਉਹ ਇੱਥੇ ਟੀ ਵੀ 'ਤੇ ਫੋਟੋ ਚੱਲ ਰਹੀ ਸੀ ਅਤੇ ਮੈਂ ਵੀ ਖਾਣਾ ਖਾ ਰਹੇ ਸੀ ਮੁਲਾਜ਼ਮ ਮੇਰਾ ਖਾ ਰਹੇ ਸੀ ਅਤੇ ਸੀਰੀਅਸ ਉਹਨੂੰ ਪੁੱਛਦਾ ਕਹਿੰਦਾ ਸਰਦਾਰ ਸਾਹਿਬ ਤੁਹਾਡੇ ਕੋਈ ਗੱਲ ਪੁੱਛਣੀ ਮੈਂ ਜੀ ਪੁੱਛੋ ਕਹਿੰਦਾ ਲਖਤ ਅਲੀ ਖਾਨ ਸਾਹਿਬ ਦੇ ਜਨਾਜ਼ੇ 'ਚ ਤੁਸੀਂ ਸ਼ਰੀਕ ਹੋਏ ਸੋ ਅਤੇ ਅੱਲਾਹ ਦੀ ਕਸਮ ਮੈਂ ਚੁੱਪ ਕਰ ਗਿਆ ਮੈਂ ਕਿਹਾ ਯਾਰੇ ਮੈਨੂੰ ਕਿੰਨਾ ਕੁ ਸੀਨੀਅਰ ਸਮਝਣ ਗਿਆ ਮੈਂ ਸੱਜੇ ਖੱਬੇ ਵੇਖਿਆ ਮੈਂ ਹੁਣ ਯਾਰ ਕੀ ਖਵਾਇਆ ਉਹਨੂੰ ਕਿ ਬੇਟਾ ਨਹੀਂ ਲੇਕਿਨ ਤੇਰੇ 'ਚ ਮੈਂ ਜ਼ਰੂਰ ਹੋਵਾਂ ਤੇਰੇ 'ਚ ਹੋਵਾਂ ਗੱਲ ਤਾਂ ਇਹੋ ਜਿਹੀ ਸੀ ਕਿ ਸ਼ਰੀਕ ਹੋਈ ਬੰਦਾ ਤੇ ਅੱਛਾ ਸਰਦਾਰ ਸਾਹਿਬ ਤੁਸੀਂ ਤੁਹਾਡਾ ਯੂਟਿਊਬ ਚੈਨਲ ਆ ਜੀ ਤੁਹਾਡਾ ਹੀ ਸੀ ਮੇਰਾ ਖਾਲਸਾ ਨਹੀਂ ਨਹੀਂ ਤੁਹਾਡਾ ਇਹ ਯੂਟਿਊਬ ਚੈਨਲ ਆ ਜਿੱਥੇ ਲੋਕ ਸਾਨੂੰ ਦੇਖ ਰਹੇ ਨੇ ਅੱਛਾ ਜੀ ਇਹ ਤੁਹਾਨੂੰ ਕਿਸੇ ਨੇ ਸ਼ੁਰੂ ਕਰਾਇਆ ਜਾਂ ਤੁਸੀਂ ਆਪ ਕੀਤਾ ਯਾਰ ਮੈਂ ਐਕਚੁਅਲੀ ਇਹ ਕਰੋਨਾ ਦੇ ਨਾ ਫ੍ਰੀ ਸਾਂ ਸੀ ਬਿਲਕੁਲ ਹੀ 6-7 ਮਹੀਨੇ ਦਾ ਪਤਾ ਨਾ ਫਾਰਕ ਸਾ ਤੋ ਟਾਈਮ ਨਹੀਂ ਸੀ ਗੁਜ਼ਰ ਰਿਹਾ ਕੋਈ ਕਿਸ ਤਰ੍ਹਾਂ ਕਿੱਧਰ ਜਾਈਏ ਨਾ ਥੀਏਟਰ ਨਾ ਕਿਸੇ ਕੋਲ ਮਿਲਣ ਜਾ ਸਕਦੇ ਸਾਂ ਡਰਦੇ ਨਾ ਕੁਛ ਸਾਨੂੰ ਮਿਲਣ ਆਉਂਦਾ ਸੀ ਉਹ ਫਿਰ ਮੈਂ ਐਵੇਂ ਸੋਚਿਆ ਕਿ ਯਾਰ ਚਲੋ ਇਹ ਵਿੱਚ ਥੋੜ੍ਹਾ ਥੋੜ੍ਹਾ
काम शुरू कर लेने हूँ मैं तुम दसदा हाँ जी ਜਿਹੜੇ ਜ਼ਿੰਦਗੀ ਦੇ ਬੈਸਟ ਕੁਝ ਫੈਸਲੇ ਹੁੰਦੇ ਨਾ ਬੰਦੇ ਦੇ ਅੱਛਾ ਜੀ ਇਹ ਉਹਨਾਂ 'ਚੋਂ ਇੱਕ ਤੁਹਾਡਾ ਫੈਸਲਾ ਹੈ ਨਹੀਂ ਜੀ ਤੁਹਾਡੀ ਇਹਦੇ 'ਚ ਬੜੀ ਮਿਹਰਬਾਨੀ ਤੁਸੀਂ ਬੜੀ ਬੜੀ ਰਹਿਨਮਾਈ ਕੀਤੀ ਔਰ ਤੁਸੀਂ ਮੈਨੂੰ ਗਾਈਡ ਕਰ ਰਹੇ ਹੋ ਔਰ ਸੱਚੀ ਗੱਲ ਹੈ ਕਿ ਤੁਸੀਂ ਮੇਰਾ ਬੜਾ ਹੌਸਲਾ ਵਧਾਇਆ ਹੈ ਨਹੀਂ ਤੁਸੀਂ ਜਾਨੀ ਸਾਹਿਬ ਵਾਹ ਜੀ ਭਾਅ ਜੀ ਇਹਦਾ ਨਾਮ ਕੀ ਇਹਨਾਂ ਦਾ ਜਿਨ੍ਹਾਂ ਨੇ ਬਣਾਇਆ ਇਹ ਜੀ ਆਪਣਾ ਅਬਾਸ ਅਬਾਸ ਭਾਅ ਜੀ ਗਜ਼ਨਫਰ ਅਬਾਸ ਤੁਸੀਂ ਇਹ ਪੁੱਛੋ ਕਿ ਬਾਹਲੇ ਇੱਕ ਬਾਹਲੇ ਨੇ ਬਣਾਇਆ ਕਿ ਇੱਕ ਲਾਤਲ ਨੇ ਬਣਾਇਆ ਯਾਰ ਨਹੀਂ ਆ ਆਹਾ ਲੋ ਜੀ ਨਾਜ਼ਰੀਨ ਅਸੀਂ ਹੁਣ ਖਾਣਾ ਖਾ ਲਈਏ ਅਤੇ ਖਾਣਾ ਖਾਂਦੇ ਹਾਂ ਇੱਕ ਬੰਦਾ ਸਕੂਨ ਨਾਲ ਬੰਦਾ ਖਾਣਾ ਖਾਂਦਾ ਭੁੱਖ ਬਹੁਤ ਲੱਗੀ ਸਾਨੂੰ ਅਤੇ ਇੰਨੇ ਇੰਨੇ ਨੇ ਹੋਰ ਵੀ ਹੈ ਬੜੇ ਨੇ ਬੜੇ ਨੇ ਮਾਸ਼ਾ ਹੋਰ ਵੀ ਹੈ ਨੇ ਮੈਂ ਕਹਿੰਦਾ ਨਾਲ ਸ਼ੋਪਰਾਂ ਹੀ ਪਾ ਕੇ ਫੈਸਲਾਬਾਦ ਵੀ ਖੜੇ ਤੁਸੀਂ ਫੈਸਲਾਬਾਦ ਜਾਣਾ ਹਾਂਜੀ ਕਿਤੇ ਬਰੇ ਲਓ ਜੀ ਨਾਜ਼ਰੀਨ ਆਪਣਾ ਬਹੁਤ ਖਿਆਲ ਰੱਖਣਾ ਸਰਦਾਰ ਕਮਾਲ ਸਾਹਿਬ ਦੇ ਚੈਨਲ ਨੂੰ ਸਬਸਕ੍ਰਾਈਬ ਕਰੋ ਵਧੀਆ ਲਾਈਕ ਕਰੋ ਔਰ ਦੂਸਰੀ ਸਭ ਤੋਂ ਵੱਡੀ ਗੱਲ ਤੁਹਾਨੂੰ ਦੱਸਾਂ ਤੁਸੀਂ ਆਪਣੇ ਕਮੈਂਟਸ 'ਚ ਕੋਈ ਵੀ ਇਹਨਾਂ ਨੂੰ ਮਸ਼ਵਰਾ ਦੇ ਦਿਆ ਕਰੋ ਕਿ ਸਰਦਾਰ ਸਾਹਿਬ ਇੰਝ ਕਰੋ ਸਰਦਾਰ ਸਾਹਿਬ ਇਸ ਇਸ ਟੋਪਿਕ 'ਤੇ ਸਾਨੂੰ ਕੋਈ ਚੀਜ਼ ਸੁਣਾਓ ਇਹਨਾਂ ਨੂੰ ਫਰਮਾਇਸ਼ ਵੀ ਕਰਿਆ ਕਰੋ ਔਰ ਇਨਸ਼ਾਅੱਲਾ ਤਾਲਾ ਨੈਕਸਟ ਫੇਰ ਮੈਂ ਆਵਾਂਗਾ ਕਿਉਂਕਿ ਮੈਨੂੰ ਲੱਗ ਰਿਹਾ ਕਿ ਮੈਨੂੰ ਆਉਣਾ ਪੈਣਾ ਅੱਗੋਂ ਇਹਨਾਂ ਨੇ ਮੈਨੂੰ ਇੱਕ ਮੱਛੀ ਵਾਲੀ ਗੱਲ ਦੱਸੀ ਹੈ ਕਿ ਮੱਛੀ ਬਹੁਤ ਸੋਹਣੀ ਬਣਾਉਂਦਾ ਬਾਸ ਭਾਈ ਅਤੇ ਸੁਭਾਨ ਅੱਲਾ ਅਤੇ ਮੱਛੀ ਤਾਂ ਮੈਂ ਜ਼ਰੂਰ ਖਾਣ ਆਵਾਂਗਾ ਆਪਣਾ ਬਹੁਤ ਖਿਆਲ ਰੱਖਣਾ ਬਹੁਤ ਸ਼ੁਕਰੀਆ ਅੱਲਾ ਹਾਫਿਜ਼